बार भी वो कंपोनेंट यूज किया गया उनके टैलीज हो गया देन फ्रीक्वेंसी दैट मींस टोटल नंबर ऑफ डेटा टैलीज हो गया एंड और लास्ट एक क्यों का रेटिंग कितनी बार डिस्क्राइब किया कंपोनेंट 1 की बात करिए कंपोनेंट 1 इज यूज ऑफ प्रेज वर्ड प्रेज वर्ड की होता शाबाश गुड वेरी गुड एक्सीलेंट मार्वेलस और लास्ट में आ गया स्प्लेंडिड तो प्रेज वर्ड जो टीचर ने क्लास के लिए यूज कर लिए यदि क्यों जरूरत होती है बेटा जब तुम स्कूल जाके पढ़ाते हो और देखो एक विद्यार्थी खड़ा होकर तो आंसर देता लेकिन आप कितने कितने गलती कर जाते हैं कि आप अखों परे करके उस वे घूम के जब ब्लैक बोर्ड पर लिखने लग जाते हैं जब दूसरे स्टूडेंट्स को पूछने लग जाते हैं और सब तो पहला तो काम है देखो ये मन के चलिया जाता कि उस बच्चे ने तुहाडे ते एहसान किया क्वेश्चन पुट किया और उन्हें आंसर दिता तो फर्ज बनता कि तुम उन्होंने रिकोगनाइज करो तुम शाबाशी दो वेरी गुड दो ये बारे थोड़ी कल आप गल करनी कि जेदा का जे आसान क्वेश्चन होगा तो छोटे लैवल का जो प्लेस वर्ड देना जे कोई काफ़ी मुश्किल जो शब्द है वह वर्त्या मुश्किल क्वेश्चन है तो वो थोड़ा प्लेस वर्ड डेफिनेटली ऑफ हायर ऑर्डर कल जो भी टीचर ने टीच करना तो शाबाशे गुड वेरी गुड इस तरह के शब्द जो बार बार यूज करते रहना दैन है यूज ऑफ स्टेटमेंट असैप्टिंग प्यूपल्स फीलिंग और हम तुम प्यूपल्स की जो फीलिंग है वो असैप्ट कर रहे हो यूज ऑफ स्टेटमेंट ये होएगा तुम कहना हाँ शाबाश जहना यस वेरी गुड यू आर राइट दैट मीनस यू आर असैप्टिंग द फीलिंग ऑफ द प्यूपल तुम असैप्ट कर रहे हो हाँ शाबाश हाँ दैट मीनस वह की होगा कि साइकोलॉजिकल इफेक्ट होगा बच्चे से कि मेरा आंसर सी वो बिल्कुल ठीक था बिल्कुल दुरुस्त था तो स्टूडेंट जोड़ा वो कंफर्टेबल फील करेगा दैन है रिपीटिंग और रीफ्रेजिंग और समराइजिंग प्यूपल्स रिस्पोंस स्टूडेंट्स का जो रिस्पोंस है उन्होंने रिपीट करना उन्होंने टीचर ने अपने शब्दों के रीफ्रेज करना अपना पहरा बना के दसना हूँ मैं मैथ की एक एग्जाम्पल लैंना सबनों ही पता होगा सौखे तो सौखे क्वेश्चन से शुरू कर दिया ताकि सबनों पता लगे एक त्रिकोण के किन्ने कोण होंगे ने तो सबनों पता तीन बच्चे ने आंसर दिता जी थ्री तीन कुछ भी कह सकते तुम कहना हाँ शाबाश त्रिकोण के तीन कोण होंगे तुम सैकेंड क्वेश्चन पूछा त्रिकोण के तीन कोणों का जोड़ कि आता तो 50% बच्चों को पता होगा 180 त्रिकोण के किसी भी त्रिकोण के तीन कोणों का जोड़ कि आता 180 तुम की कहना बच्चे को हाँ शाबाश यस यू आर राइट दैन तुम वो स्टेटमेंट पूरी लिखनी है द सम ऑफ थ्री एंगल्स ऑफ एनी ट्रायंगल इज 180 यदा की फायदा हो कुछ स्टूडेंट ऐसे होंगे ने जिन्होंने क्वेश्चन समझ नहीं लगे लेकिन जो स्टेटमेंट बोली आंसर समझ आया जहाँ फिर क्लास के कोई रौड़ा पै रहा है तो बच्चे ने आंसर देता कि 180 डिग्री लास्ट रौड़ा पै रहा राइट साइड वाले ने आंसर देता या लैफ्ट साइड वाले ने आंसर देता दूसरी साइड के बच्चों को पता ही नहीं लगे कि वह कह ही गया तो इस करके ये जरूरी हो जाता कि टीचर विल रिपीट टीचर विल रीफ्रेज और बोल के ही नहीं दसता उन्होंने की कर देना ब्लैक बोर्ड पर भी लिख देना तो जो चौथा कंपोनेंट है राइटिंग प्यूपल रिस्पोंस ऑन ब्लैक बोर्ड तो बेटा चार स्टेप हो गए नंबर वन पर तुम जो आंसर मिले उन्होंने कहना यस यू आर राइट वेरी गुड एंड दैन की करना स्टेटमेंट कंप्लीट स्टेटमेंट बोलिए कंप्लीट स्टेटमेंट बोलने तो बाद फिर तुम्हें की करना वो वाली स्टेटमेंट तुम ब्लैक बोर्ड पर तो मेरे ख्याल सीकुएंस के याद रहेगी सारी गल याद रहेगी पहला यस कहना जनू असैप्ट करना यस यू आर राइट और उस तो बाद की करना स्टेटमेंट बोलनी है दैन लिखनी दैन अगला आ गया मनमान other non-verbal actions.
ਨਹੀਂ ਹੋਏਗੀ ਜਿੱਦਾਂ ਹੁਣ ਆਪਾਂ ਪ੍ਰੈਜ਼ੈਂਟ ਕਲਾਸ ਦੀ ਗੱਲ ਕਰ ਲਈਏ ਮੇਰਾ ਖਿਆਲ ਜਿਹੜੇ ਲਾਸਟ ਸਟੂਡੈਂਟ ਬੈਠੇ ਨੇ ਅੱਗੇ ਨੂੰ ਜਾ ਰਹੇ ਹੋ ਤੁਸੀਂ ਨਾਲ ਨਾਲ ਸੁਣਦੇ ਜਾਂਦੇ ਹੋ ਕਿ ਆਨਸਰ ਸਹੀ ਰਹੇ ਔਰ ਲਾਸਟ ਤੇ ਜਦੋਂ
ਸਹੀ ਰਹਿੰਦਾ 5 ਦੇ 5 ਆਨਸਰ ਸਹੀ ਹੁੰਦੇ ਤੁਸੀਂ ਬੇਸ਼ੱਕ ਉਹਦਾ ਮੁੰਡਾ ਥੱਪੜ ਮਾਰ ਕੇ ਕਹਿ ਦਿਓ ਕਿ ਸ਼ਾਬਾਸ਼ ਬੇਟਾ ਬਹੁਤ ਅੱਛਾ ਕੋਲੇ ਜਾ ਲੇਕਿਨ ਜੇ ਤੁਸੀਂ ਪਲੱਸ 1 ਪਲੱਸ 2 ਦੇ ਵਿਦਿਆਰਥੀਆਂ ਟੀਚ ਕਰ ਰਹੇ ਹੋ ਤੇ ਥੋੜਾ ਅਵਾਇਡ ਕੀਤਾ ਜਾ ਸਕਦਾ ਉਹਨਾਂ ਨੂੰ ਇਸ ਤਰ੍ਹਾਂ ਅਦਰਵਾਇਜ਼ ਤੁਸੀਂ ਉਹਨਾਂ ਦਾ ਸਿਰਫ ਨੋਸ ਕੇ ਜਾਂ ਉਹਨਾਂ ਕੋਲੇ ਜਾ ਕੇ ਉਹ ਕਹਿ ਸਕਦੇ ਹੋ ਕਿ ਸ਼ਾਬਾਸ਼ ਬੇਟਾ ਵੈਰੀ ਗੁੱਡ ਸੋ ਦੈਟਸ ਗੈਟਿੰਗ ਕਲੋਜ਼ਰ ਟੂ ਦਾ ਸਟੂਡੈਂਟ ਜੇ ਵਿਦਿਆਰਥੀ ਜੇ ਟੀਚਰ ਇੱਕ ਥਾਂ ਤੇ ਖੜ ਕੇ ਟੀਚ ਕਰੀ ਜਾਏਗਾ ਤਾਂ ਫਿਰ ਕੀ ਹੋਏਗਾ 15-20 ਮਿੰਟ ਬਾਅਦ ਵਿਦਿਆਰਥੀਆਂ ਨੂੰ ਵੀ ਨੀਂਦ ਆਉਣ ਲੱਗ ਜਾਏਗੀ ਔਰ ਇਹਦੇ ਲਈ ਕੀ ਆ ਕਿ ਤੁਸੀਂ ਮੂਵਮੈਂਟ ਰੱਖਣੀ ਆ ਨੈਕਸਟ ਸਕਿੱਲ ਜੋ ਸਟਿਮੂਲਸ ਵੇਰੀਏਸ਼ਨ ਡਾਕਟਰ ਜਸਟੀਨ ਕਰਵਾਉਣਗੇ ਤੁਹਾਨੂੰ ਉਹਦੇ 'ਚ ਦੇਖਿਆ ਜਾਊਗਾ ਕਿ ਮੂਵਮੈਂਟ ਪਰਪਸਫੁਲ ਮੂਵਮੈਂਟ ਜਿਹੜੀ ਹੋਏਗੀ ਕਿਹੜੀ ਕਿਹੜੀ ਸਾਈਡ 'ਤੇ ਹੋ ਸਕਦੀ ਆ ਪਰਪਸਫੁਲ ਮੂਵਮੈਂਟ ਸਿਰਫ ਹੋਣ ਦਾ ਇਹਦੇ 'ਚ ਜਿਹੜਾ ਨੈਕਸਟ ਹੈਗਾ ਲਾਸਟ ਦੈਟ ਇਜ ਯੂਜ ਆਫ ਪੋਜ਼ਿਟਿਵ ਪ੍ਰੋਗਰਾਮ ਯੂਜ ਆਫ ਪੋਜ਼ਿਟਿਵ ਪ੍ਰੋਗਰਾਮ ਹੁਣ ਬਹੁਤ ਵਿਦਿਆਰਥੀ ਇਹ ਕਹਿੰਦੇ ਜੀ ਪੋਜ਼ਿਟਿਵ ਟੋਕਨ ਮੀਨਸ ਟੂ ਗਿਵ ਸਮਥਿੰਗ ਕਹਿੰਦਾ ਜੀ ਵੀ ਪੋਜ਼ਿਟਿਵ ਟੋਕਨ ਠੀਕ ਆ ਟੋਫੀਆਂ ਦੇ ਦਿਆਂਗੇ ਤਾਂ ਕੈਲਕੂਲੇਟ ਕਰੀਏ ਜੇ ਆਪਾਂ ਹਰੇਕ ਕਲਾਸ ਦੇ ਵਿੱਚ ਜੇ ਇੱਕ ਵਿਦਿਆਰਥੀ ਦਾ ਆਨਸਰ ਸਹੀ ਦਿੱਤਾ ਉਹਨੂੰ ਟੋਫੀ ਦੇਣ ਲੱਗ ਕੇ ਤੇ ਵਿਦਿਆਰਥੀ ਤਾਂ ਸਾਰੇ ਵਿਦਿਆਰਥੀ ਆਨਸਰ ਦੇਣਗੇ ਔਰ ਟੁੱਟ ਕੇ ਆਉਣਗੇ ਔਰ ਸ਼ਾਮ ਤੱਕ 8-10 ਕਲਾਸਾਂ ਹੋਣਗੀਆਂ ਕਿੰਨੀਆਂ ਟੋਫੀਆਂ ਲੱਗ ਜਾਣਗੀਆਂ ਤਾਂ ਬੜਾ ਮੁਸ਼ਕਲ ਹੋਏਗਾ ਤਾਂ ਉਹਦੇ ਲਈ ਫਿਰ ਹੋਰ ਕੀ ਕਰ ਸਕਦੇ ਹਾਂ ਪੋਜ਼ਿਟਿਵ ਟੋਕਨ ਜਿਹੜਾ ਉਹ ਰਿਮੈਂਬਰ ਕਰੇ ਯਾਦ ਰੱਖੇ ਤੁਸੀਂ ਉਸ ਵਿਦਿਆਰਥੀ ਦਾ ਨਾਮ ਰੋਲ ਨੰਬਰ ਬਲੈਕਬੋਰਡ 'ਤੇ ਲਿਖ ਦਿੱਤਾ ਕਿ ਲੈ ਵੀ ਬੇਟਾ ਇਹ ਜਿਹੜਾ ਰੋਲ ਨੰਬਰ ਸੀ 212 ਇਹਨੇ ਬੜੇ ਆਨਸਰ ਦਿੱਤੇ ਆ ਅਤੇ ਆਪਾਂ ਇਹਦਾ ਰੋਲ ਨੰਬਰ ਜਿਹੜਾ ਉਹ ਬਲੈਕਬੋਰਡ 'ਤੇ ਲਿਖਤਾ 212 ਬਲੈਕਬੋਰਡ 'ਤੇ ਲਿਖਤਾ ਅਤੇ ਫਿਰ ਉਹ ਤਾਂ ਫੁੱਲਿਆ ਨਹੀਂ ਸਮਾਏਗਾ ਨਾਲ ਦੇ ਲੋਕ ਕੁੜੀ ਮਾਰ ਕੇ ਦੇਖਿਆ ਲਿਖਾ ਤਾ ਨਾ ਨਾਮ ਬਲੈਕਬੋਰਡ 'ਤੇ ਇੰਨਾ ਸੋਹਣਾ ਆਨਸਰ ਦਿੱਤਾ ਤੁਸੀਂ ਦੂਸਰੇ ਵਿਦਿਆਰਥੀਆਂ ਨਾਲ ਵੀ ਇਸ ਤਰ੍ਹਾਂ ਕਰ ਸਕਦੇ ਹੋ ਪਰ ਫਿਰ ਇਹਦਾ ਇਹ ਨੁਕਸਾਨ ਹੋ ਜਾਏਗਾ ਕਿ ਕਿਉਂਕਿ ਟਾਈਮ ਬਾਅਦ ਉਹ ਬੱਚਾ ਦਾ ਆਨਸਰ ਦੇਣ ਨੂੰ ਹੱਟ ਜਾਏਗਾ ਕਿ ਬਲੈਕਬੋਰਡ 'ਤੇ ਲਿਖਣਾ ਸੀ ਨਾਮ ਉਹ ਤਾਂ ਲਿਖਿਆ ਗਿਆ ਤੁਸੀਂ ਥੋੜ੍ਹੇ ਟਾਈਮ ਬਾਅਦ ਕੋਈ ਹੋਰ ਕ੍ਰੀਏਟਿਵਿਟੀ ਦਿਖਾ ਸਕਦੇ ਹੋ ਉਹਦੇ ਨਾਮ ਦੇ ਅਗੇਂਸਟ ਸਾਹਮਣੇ ਉਹਨੂੰ ਸਟਾਰ ਦੇ ਸਕਦੇ ਹੋ ਦੇਖਣਾ ਮੇਰੇ ਨਾਮ ਦੇ ਨਾਮ ਦਾ ਸਟਾਰ ਵੀ ਲੱਗ ਗਿਆ ਫਿਰ ਬਾਕੀ ਬੱਚੇ ਵੀ ਰੀਇਨਫੋਰਸ ਹੋ ਜਾਣਗੇ ਕਿ ਅਸੀਂ ਵੀ ਆਨਸਰ ਦੇਈਏ ਤੁਸੀਂ ਕਲੈਪਿੰਗ ਕਰਵਾ ਸਕਦੇ ਹੋ ਵਿਦਿਆਰਥੀ ਤਾੜੀ ਕਰਵਾ ਸਕਦੇ ਔਰ ਯਕੀਨ ਮੰਨਿਓ ਉਹ ਵਿਦਿਆਰਥੀ ਹੱਥ ਨਹੀਂ ਧੋਏਗਾ ਉਸ ਦਿਨ ਸਿੱਧਾ ਜਾਏਗਾ ਜਦੋਂ ਗੇਟ ਖੋਲੇਗਾ ਗੇਟ ਖੋਲ ਕੇ ਸਿੱਧਾ ਹੱਸਣ ਵਾਲੀ ਗੱਲ ਨਹੀਂ ਪ੍ਰੈਕਟੀਕਲੀ ਜਦੋਂ ਤੁਹਾਡੇ ਵਿਦਿਆ ਬੱਚੇ ਹੋਣਗੇ ਉਹ ਦੇਖ ਲਿਓ ਵਿਦਿਆਰਥੀ ਘਰੇ ਜਾਣ ਸਾਹਿਬ ਪਹਿਲਾਂ ਇਸ ਤਰ੍ਹਾਂ ਦਿਖਾਏਗਾ ਦੇਖੋ ਮੰਮਾ ਮੈਨੂੰ ਕੀ ਮਿਲਿਆ ਬੇਟਾ ਆਈਸਕ੍ਰੀਮ ਕਿਹਨੇ ਦਿੱਤੀ ਮੈਥ ਵਾਲੇ ਮੈਡਮ ਨੇ ਐਸ ਐਸ ਟੀ ਵਾਲੇ ਟੀਚਰ ਨੇ ਔਰ ਮਦਰ ਵੀ ਖੁਸ਼ ਬੱਚਾ ਵੀ ਖੁਸ਼ ਉਦੋਂ ਤੱਕ ਨਹੀਂ ਵਟਾਏਗਾ ਜਦੋਂ ਤੱਕ ਫਾਦਰ ਘਰੇ ਨਹੀਂ ਆ ਜਾਣਗੇ ਦੇਖੋ ਪਾਪਾ ਕੀ ਮਿਲਿਆ ਕਿਹਨੇ ਦਿੱਤਾ ਤਾਂ ਸੈਕਿੰਡ ਟਾਈਮ ਰੀਇਨਫੋਰਸਮੈਂਟ ਫਾਦਰ ਦੇ ਰਹੇ ਨੇ ਫਾਦਰ ਕਹਿੰਦਾ ਉਹ ਵੈਰੀ ਗੁੱਡ ਬਈ ਤੂੰ ਤਾਂ ਬੜਾ ਪੜ੍ਹਨ ਲੱਗ ਗਿਆ ਔਰ ਵਿਦਿਆਰਥੀ ਫਿਰ ਘਰੇ ਜਾ ਕੇ ਕਿਤਾਬਾਂ ਨਹੀਂ ਛੱਡੂਗਾ ਉਸੇ ਮੈਡਮ ਦਾ ਕੰਮ ਕਰੂੰਗਾ ਧਿਆਨ ਆਈਸਕ੍ਰੀਮ ਮਿਲੀ ਕੱਲ੍ਹ ਨੂੰ ਦੇਖੋ ਕੀ ਮੈਡਮ ਠੀਕ ਹੈ ਸੋ ਦੈਟ ਇਜ਼ ਪੋਜ਼ਿਟਿਵ ਟੋਕਨ ਅਵੋਇਡ ਕਿਸ ਚੀਜ਼ ਨੂੰ ਕਰਨਾ ਜਿਹੜਾ ਨਾਈਨਥ ਜਿਹੜਾ ਕੰਪੋਨੈਂਟ ਉਹ ਆਪਾਂ ਨਹੀਂ ਯੂਜ਼ ਕਰਨਾ ਦੈਟ ਇਜ਼ ਯੂਜ਼ ਆਫ ਨੈਗੇਟਿਵ ਰੀਇਨਫੋਰਸਮੈਂਟ ਨੈਗੇਟਿਵ ਰੀਇਨਫੋਰਸਮੈਂਟ ਕਿਹੜੀ ਹੁੰਦੀ ਆ ਜਦੋਂ ਆਪਾਂ ਵਿਦਿਆਰਥੀ ਦੇ ਨਾਲ ਪੜਤਾਮ ਲਾ ਦਿੰਦੇ ਹਾਂ ਇਹ ਤੁਹਾਨੂੰ ਲਾਏਗਾ ਕੀ ਹੋਰ ਅਪਸ਼ਬਦ ਜਿਹੜੇ ਟੀਚਰ ਬੋਲਦੇ ਆ ਕਿਤੇ ਕੁੜਤੇ ਆ ਕਿਤੇ ਜੇ ਆ ਤਾਂ ਉਹ ਆ ਨਾ ਇਹਨਾਂ ਨੇ ਤਾਂ ਪੜ੍ਹਨਾ ਹੀ ਨਹੀਂ ਇਸ ਤਰ੍ਹਾਂ ਦੇ ਜਿਹੜੇ ਨੈਗੇਟਿਵ ਰੀਇਨਫੋਰਸਮੈਂਟ ਉਹ ਨਹੀਂ ਦੇ ਔਰ ਜਿਹੜੀ ਫਿਜ਼ੀਕਲ ਪਨਿਸ਼ਮੈਂਟ ਆ ਉਹ ਵੀ ਇਸੇ 'ਚ ਆ ਜਾਂਦੀ ਫਿਜ਼ੀਕਲ ਪਨਿਸ਼ਮੈਂਟ ਵੀ ਇਹਦੇ 'ਚ ਆ ਜਾਂਦੀ ਆ ਔਰ ਉਹ ਯੂਜ਼ ਨਹੀਂ ਕਰ ਕਲਾਸ ਇੰਟਰੈਕਸ਼ਨ ਪੈਟਰਨ ਤੁਸੀਂ ਦੇਖ ਰਹੇ ਹੋ ਥੱਲੇ ਤਾਂ ਜਿਹੜੇ ਆਪਾਂ ਪਹਿਲਾਂ ਤੁਹਾਨੂੰ ਦੱਸਿਆ ਸੀਗਾ ਕਿ ਜਿਸ ਸਾਈਡ 'ਤੇ ਟੀਚਰ ਨੇ ਦੇਖਿਆ ਉੱਧਰ ਵਾਲੀ ਸਾਈਡ 'ਤੇ ਇੱਕ ਵਾਰ ਟੈਲੀਮਾਰਕ ਕਰ ਦੇਣੀ ਆ ਔਰ ਤੁਸੀਂ ਇੱਥੇ ਦੇਖ ਰਹੇ ਹੋ ਕਿਹੜੀ ਸਾਈਡ 'ਤੇ ਟੀਚਰ ਨੇ ਘੱਟ ਦੇਖਿਆ ਆਪਣੀ ਲੈਫਟ ਸਾਈਡ 'ਤੇ ਅੱਗੇ ਵਾਲੇ ਬੱਚਿਆਂ ਨੂੰ ਘੱਟ ਦੇਖਿਆ ਸਿਰਫ 3 ਦੇਖਿਆ 3 ਹੋਇਆ ਕਿ 8 ਆ ਮੈਨੂੰ ਇੱਧਰੋਂ 3 ਲੱਗ ਗਿਆ ਕਿਉਂਕਿ ਮੇਰੇ ਕੋਲ ਇੱਥੇ ਓਬਜ਼ਰਵੇਸ਼ਨ ਹੋਰ ਆ
then they have supervisors name jada toda teacher in charge college de vich hoega oda tusi naam likh dena aur supervisor ne tuhanu remark de dena par beta itthe dhyan eh rakhna jis tarah 6th point si ya 7th point si jide vichon do to ghat marks aa rahe ne ohde te focus karan di lod hundi hai it any sign bans jive tusi dekh rahe ho कई बार ना जिवें यूज ऑफ नॉर्मल रीइनफोर्स इहदे ते दो टैलीज ही हो सकदियां ने कई बार किसी दे विच एक टैली रहेगी जां दो रहेगी तां इह फीडबैक मिलेगी फीडबैक मिलेगी और इहदे नाल की होएगा बच्चा रीप्लान करेगा और फिर की करेगा रीटीच करेगा और रीटीच तो बाद रीफीडबैक यही प्रोसेस होगा प्लानिंग करेगा उस तो बाद की होएगा एग्जीक्यूशन होएगी फीडबैक होएगी फिर प्लानिंग जिथे कमी होगी So, और एंड पे टेबल होएगा रेटिंग स्केल का जे जे ओवरऑल हम सी देख रहे हो ओवरऑल रेटिंग दी हुई है क्वालिटेटिव रेटिंग के विच ओवरऑल रेटिंग आएगी जे सारे पॉइंट्स के विचो 4 4 4 4 4 आ रहे हैं दैट मींस कैंडिडेट किथे फॉल कर रहा है एवरेज जे 4 प्लस हो गया 5 हो गया अबव एवरेज हो गया 6 या 7 पे आके की हो गया उन्होंने मींस वो एक्सपर्ट हो गया तो इधर ना की होएगा एक जड़ी सी गेट पर आ जाए नेक्स्ट करो मैं हूं 10 रुपए का लेसन प्लान के दाम लेसन प्लानिंग जी ऊपर इंट्रोडक्शन है कि विद्यार्थी जी आप का नाम होएगा क्लास टॉपिक सब का किस तरह का उस तो बाद चार कॉलम लेके चले आप नंबर 1 टीचिंग पॉइंट नंबर 2 टीचर्स एक्टिविटी नंबर 3 पीपल्स एक्टिविटी और लास्ट में होएगा इधर कंपोनेंट यूज्ड कंपोनेंट यूज्ड ये तो तभी थोड़ा सा लेवी हो जाती है स्लाइड देखो नंबर बात पे है कि शिक्षण करना विद्यार्थियों ने सीखना की है नंबर बात पे किया इंट्रोडक्टरी पार्ट दी आप जान पहचान कह देते हैं नंबर 2 पे किया टीचर्स एक्टिविटी क्लास सेंटर करके विद्यार्थी टीचर ने की कहा सत श्री अकाल बच्चों मैं जानबूझ के पंजाबी च बनाया कि तुम सब को पता लग जाएगा देन है कंपोनेंट यूज इतने हजे कोई भी कंपोनेंट यूज नहीं किया सिर्फ सत श्री अकाल कहे सी हुन नंबर 1 पे की आ गया इंट्रोडक्शन आ गया इंट्रोडक्शन ਦੇ ਵਿੱਚ ਬੱਚਿਓ ਅੱਜ ਅਸੀਂ ਤਿਕੋਣ ਦੀਆਂ ਕਿਸਮਾਂ ਬਾਰੇ ਪੜਾਂਗੇ ਜਿੱਥੇ ਤਿਕੋਣ ਦੀ ਗੱਲ ਆ ਗਈ ਹੁਣ ਕੀ ਆ ਹੁਣ ਟੀਚਰ ਜਿਹੜਾ ਉਹ ਟ੍ਰਾਇੰਗਲ ਨੂੰ ਦਿਖਾ ਕੇ ਫਿਰ ਪੁੱਛ ਰਿਹਾ ਇਸ ਆਕ੍ਰਿਤੀ ਨੂੰ ਕੀ ਕਹਿੰਦੇ ਹਨ ਤਾਂ ਆਨਸਰ ਕੀ ਹੋਇਆ ਤਿਕੋਣ ਆਨਸਰ ਕੀ ਹੋਇਆ ਤਿਕੋਣ ਤਾਂ ਟੀਚਰ ਨੇ ਕੀ ਕਿਹਾ ਹਾਂ ਸ਼ਾਬਾਸ਼ ਤੁਹਾਡਾ ਜਵਾਬ ਬਿਲਕੁਲ ਸਹੀ ਹੈ ਇਸ ਨੂੰ ਤਿਕੋਣ ਕਹਾ ਦੇਣਾ हां कहना की हो गया कंपोनेंट पहला हो गया एक्सेप्टिंग पीपल्स फीलिंग शाबाश नाल की हो गया यूज ऑफ प्रेज वर्ड देन स्टेटमेंट री राइट की थी थर्ड कंपोनेंट हो गया नाल ही नाल ਤੁਸੀਂ फोर्थ कंपोनेंट भी लिख दिया क्योंकि ਤੁਸੀਂ ब्लैक बोर्ड ਤੇ ਵੀ ਲਿਖ ਰਹੇ ਸੀ ਤਾਂ ਦੇਖੋ यूज ऑफ प्रेज वर्ड एक्सेप्टिंग पीपल्स फीलिंग रिपीटिंग एंड रीफ्रेजिंग राइटिंग ऑन ब्लैक बोर्ड और पॉजिटिव टोकन भी कोई देता ਤੁਸੀਂ हो सकता है क्लैपिंग करवा के हो सकता है ਤੁਸੀਂ वेरी गुड कहता कुछ भी कहता तो एक क्वेश्चन के नाल कितने कंपोनेंट यूज होंगे 5 कंपोनेंट यूज इस तरह ही सेकंड क्वेश्चन शुरू होएगा इस त्रिकोण का नाम की है फिर बच्चे ने नाम दसया हो सकता है उसके पहला वाले कंपोनेंट फिर यूज हो जान या फिर इसमें कुछ कंपोनेंट ऐड हो जाए नेक्स्ट का इस तरह बेटा ਤੁਸੀਂ ਆਪਣਾ ਲੈਸਨ ਪਲਾਨ ਵੀ ਤੁਹਾਡੇ ਨਾਲ ਡਿਸਕਸ ਹੋ ਗਿਆ ਔਰ ਇਹਦੇ ਸਾਰੇ ਕੰਪੋਨੈਂਟ ਵੀ ਡਿਸਕਸ ਹੋ ਗਏ ਦੂਸਰਾ ਹੈ ਸਕਿੱਲ ਆਫ ਐਕਸਪਲੇਨੇਸ਼ਨ ਸਕਿੱਲ ਆਫ ਐਕਸਪਲੇਨੇਸ਼ਨ
ਜਿੱਦਾਂ ਇਹਦੇ ਵਿੱਚ ਕੀ ਆ ਅੱਜ ਕੰਪੋਨੈਂਟ ਹੀ ਆਪਾਂ ਕਿਸ ਤਰ੍ਹਾਂ ਯੂਜ਼ ਕਰਦੇ ਹਾਂ ਨੰਬਰ 1 ਤੇ ਹੈ ਯੂਜ਼ਿੰਗ ਐਪਰੋਪ੍ਰੀਏਟ ਬਿਗਨਿੰਗ ਸਟੇਟਮੈਂਟ ਕਿ ਕਲਾਸ ਦੇ ਵਿੱਚ ਜਾ ਕੇ ਜਿਹੜੀ ਸਟੇਟਮੈਂਟ ਆ ਕੀ ਯੂਜ਼ ਕੀਤੀ ਕਿ ਅੱਜ ਪਿਆਰੇ ਵਿਦਿਆਰਥੀਓ ਆਪਾਂ ਇਹ ਇਹ ਵਾਲਾ ਟੌਪਿਕ ਪੜ੍ਹਾਂਗੇ ਔਰ ਤੁਸੀਂ ਐਕਸਪਲੇਨ ਕਰਨਾ ਸ਼ੁਰੂ ਕਰ ਦਿੱਤਾ ਹੁਣ ਜਿਹੜਾ ਐਕਚੁਅਲ ਫੇਸ ਹੈਗਾ ਉਹਦੇ 'ਚ ਤੁਸੀਂ ਪਹੁੰਚ ਚੁੱਕੇ ਹੋ ਐਪਰੋਪ੍ਰੀਏਟ ਬਿਗਨਿੰਗ ਸਟੇਟਮੈਂਟ ਵੈਸੇ ਤਾਂ ਇੱਥੇ ਯੈਸ ਨੋ ਆਉਂਦਾ ਪਰ ਜੇ ਜੇ ਯੈਸ ਆ ਤਾਂ ਦੈਟ ਮੀਨਸ 3 ਪਲੱਸ ਰੇਟਿੰਗ ਹੈ ਜੇ ਤੁਹਾਨੂੰ ਲੱਗਦਾ ਕਿ ਯੈਸ ਤਾਂ ਕੀਤੀ ਹੈ ਤਾਂ ਪੜ੍ਹਾਇਆ ਤਾਂ ਹੈ ਮਤਲਬ ਦੱਸਿਆ ਤਾਂ ਹੈ ਸਟਾਰਟ ਤਾਂ ਕੀਤਾ ਪਰ ਉਹਨਾਂ ਇਫੈਕਟਿਵਲੀ ਨਹੀਂ ਫਿਰ ਇਹਦੀ ਰੇਟਿੰਗ ਥੋੜ੍ਹੀ ਡਾਊਨ ਆ ਸਕਦੀ ਹੈ ਯੂਜ਼ ਆਫ ਐਕਸਪਲੇਨਿੰਗ ਵੋਕੈਬਲਰੀ ਯੂਜ਼ ਆਫ ਐਕਸਪਲੇਨਿੰਗ ਵੋਕੈਬਲਰੀ ਜੋ ਵੋਕੈਬਲਰੀ ਦੇ ਵਰਡ ਆ ਰਹੇ ਨੇ ਕੀ ਉਹਨਾਂ ਨੂੰ ਯੂਜ਼ ਕੀਤਾ ਜਾ ਰਿਹਾ ਅਤੇ ਟੀਚਰ ਉਸ ਤੋਂ ਅੱਗੇ ਵਧਾ ਰਿਹਾ ਉਹਦੇ ਨਾਲ ਕਿ ਬਸ ਉਹਦੀ ਇੱਕ ਵਾਰ ਲਿਖ ਕੇ ਛੱਡ ਦੇਣ ਦੈਨ ਯੂਜ਼ ਆਫ ਪ੍ਰੋਪਰ ਵੋਕੈਬਲਰੀ ਪ੍ਰੋਪਰ ਵੋਕੈਬਲਰੀ ਮੀਨਸ ਜੋ ਸ਼ਬਦ ਤੁਹਾਡੀ ਐਨ ਸੀ ਆਰ ਟੀ ਦੀ ਟੈਕਸਟ ਬੁੱਕ 'ਤੇ ਲਿਖੇ ਹੋਏ ਨੇ ਕੀ ਤੁਸੀਂ ਉਹਨਾਂ ਨੂੰ ਯੂਜ਼ ਕਰ ਰਹੇ ਹੋ ਜਾਂ ਉਸ ਤੋਂ ਬਿਨਾਂ ਕੋਈ ਹੋਰ ਯੂਜ਼ ਕਰ ਰਹੇ ਯੂਜ਼ ਆਫ ਰੈਲੇਵੈਂਟ ਸਟੇਟਮੈਂਟ ਤੁਸੀਂ ਦੇਖਿਆ ਹੋਣਾ ਕਈ ਟੀਚਰ ਪੜ੍ਹਾਉਂਦੇ ਪੜ੍ਹਾਉਂਦੇ ਕਿਤੇ ਹੋਰ ਹੀ ਪਹੁੰਚ ਜਾਂਦੇ ਜੋ ਕੰਮ ਦੀ ਗੱਲ ਹੁੰਦੀ ਆ ਜੋ ਟੌਪਿਕ ਆਪਾਂ ਕਵਰ ਕਰਨਾ ਹੁੰਦਾ ਉਹਦੇ ਤੋਂ ਡੈਵੀਏਟ ਹੋ ਜਾਂਦੇ ਪਰ ਜੇ ਉਹ ਡੈਵੀਏਟ ਨਹੀਂ ਹੋ ਰਹੇ ਦੈਟ ਮੀਨਸ ਫਿਰ ਕੀ ਤੁਸੀਂ ਕਰ ਸਕਦੇ ਹੋ ਯੂਜ਼ ਆਫ ਰੈਲੇਵੈਂਟ ਸਟੇਟਮੈਂਟਸ ਦੈਨ ਕਵਰਿੰਗ ਐਸੈਂਸ਼ੀਅਲ ਪੁਆਇੰਟਸ ਮੈਥਮੈਟਿਕਸ ਦੇ ਵਿੱਚ ਜਿੱਦਾਂ ਆਪਾਂ ਦੇਖ ਰਹੇ ਹਾਂ ਕਿ ਥਿਊਰਮਸ ਦੇ ਵਿੱਚ ਜਿਹੜੇ ਜਿਹੜੇ ਲੈਮਾਸ ਯੂਜ਼ ਹੋ ਰਹੇ ਨੇ ਜਾਂ ਤੁਸੀਂ ਕੋਈ ਕਹਾਣੀ ਸਮਝਾ ਰਹੇ ਹੋ ਉਹਦੇ ਵਿੱਚ ਕੋਈ ਤੁਸੀਂ ਦੱਸ ਰਹੇ ਸੀ ਕਿ ਪੁਰਾਣੇ ਸਮੇਂ ਹੋਇਆ ਸੀ ਉਹਦੇ ਬਾਰੇ ਜਿਹੜਾ ਡਿਸਕ੍ਰਾਈਬ ਕਰਨਾ ਜੋ ਐਸੈਂਸ਼ੀਅਲ ਪੁਆਇੰਟਸ ਨੇ ਕੀ ਟੀਚਰ ਉਹ ਕਵਰ ਕਰ ਰਿਹਾ ਕਿ ਨਹੀਂ ਕਰ ਰਿਹਾ ਇਹ ਜਦੋਂ ਤੁਸੀਂ ਦੂਸਰੇ ਨੂੰ ਅਬਜ਼ਰਵ ਕਰੋਗੇ ਨਾ ਤੁਹਾਨੂੰ ਨਾਲ ਦੀ ਨਾਲ ਪਤਾ ਲੱਗ ਜਾਣਾ ਕਿ ਇਹਨੇ ਆਹ ਗੱਲ ਦੱਸਣੀ ਸੀ ਇਹ ਰਹਿ ਗਈ ਦੱਸਣ ਵਾਲੀ ਜਾਂ ਕਿਹਾ ਕਿ ਹਾਂ ਠੀਕ ਆ ਇਹਨੇ ਸਾਰੇ ਪੁਆਇੰਟ ਕਵਰ ਕੀਤੇ ਨੇ ਐਕਸਪਲੇਨਿੰਗ ਮੇਨਟੇਨੈਂਸ ਔਰ ਕੰਟੀਨਿਊਟੀ ਕੰਟੀਨਿਊਟੀ ਤੁਸੀਂ ਸਮਝ ਰਹੇ ਹੋ ਤਾਂ ਮੈਂ ਦੱਸਣ ਦੀ ਲੋੜ ਨਹੀਂ ਕਿ ਲਗਾਤਾਰ ਉਸੇ ਤਰ੍ਹਾਂ ਹੀ ਚੱਲ ਰਿਹਾ ਇਹ ਤਾਂ ਨਹੀਂ ਕਿ ਇੱਕ ਕਹਾਣੀ ਸਮਝਾਉਂਦੇ ਸੀ ਫਿਰ ਉਹਦਾ ਮੋਹ ਟੁੱਟ ਗਿਆ ਫਿਰ ਦੂਸਰੀ ਕਹਾਣੀ ਸਮਝਾਉਣ ਲੱਗ ਗਏ ਫਿਰ ਪਹਿਲੀ 'ਤੇ ਪਹੁੰਚ ਗਏ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ ਜੋ ਕੰਟੀਨਿਊਟੀ ਬਣੀ ਹੈ ਉਸੇ 'ਚ ਹੀ ਚੱਲਦਾ ਦੈਨ ਐਕਸਪਲੇਨਿੰਗ ਟੈਕਨੀਕਲ ਵਰਡਸ ਡਿਵੈਲਪਿੰਗ ਇੰਟਰਸਟ ਆਫ ਦਾ ਸਟੂਡੈਂਟ ਸਿਰਫ ਇਹ ਹੀ ਨਹੀਂ ਕਿ ਤੁਸੀਂ ਪੜ੍ਹਾਉਣਾ ਹੀ ਆ ਬੱਚਿਆਂ ਨੂੰ ਨਾਲ ਦੀ ਨਾਲ ਜਿੱਦਾਂ ਕੱਲ੍ਹ ਵੀ ਆਪਣੇ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਸੀਗਾ ਕਿ ਯਾਦ ਕੀ ਰਹੇਗਾ ਤੁਹਾਨੂੰ ਜੋ ਕਲਾਸ ਦੇ ਵਿੱਚ ਪੜ੍ਹਾਇਆ ਉਹ ਯਾਦ ਨਹੀਂ ਰਹੇਗਾ ਉਸ ਤੋਂ ਬਿਨਾਂ ਤੁਸੀਂ ਕੀ ਪਰਫੋਰਮ ਕਰਕੇ ਦੇਖਿਆ ਸੀ ਕੀ ਐਕਟੀਵਿਟੀ ਕੀਤੀ ਸੀ ਅੱਜ ਵੀ ਸਭ ਨੂੰ ਯਾਦ ਹੋਏਗਾ ਜਦੋਂ ਸਾਇੰਸ ਲੈਬ ਦੇ ਵਿੱਚੋਂ ਸੋਡੀਅਮ ਚੱਕ ਕੇ ਭੱਜ ਜਾਂਦੇ ਸੀ ਅਤੇ ਜਿੱਥੇ ਪਾਣੀ ਖੜਾ ਹੋਇਆ ਉੱਥੇ ਸੁੱਟ ਦਿੰਦੇ ਸੀ ਪੱਗ ਲੱਗ ਜਾਂਦੀ ਸੀ ਸਾਰੇ ਹੈਰਾਨ ਹੁੰਦੇ ਸੀ ਆਹ ਕੀ ਹੋ ਗਿਆ ਉਹ ਅੱਜ ਵੀ ਯਾਦ ਆ ਕਿ ਜਦੋਂ ਵੈਨ ਐਨਏ ਸੋਡੀਅਮ ਰਿਐਕਟ ਵਿਦ ਐਚ ਟੂ ਓ ਤਾਂ ਕੀ ਹੁੰਦਾ ਬਲਾਸਟ ਹੁੰਦਾ ਉਹ ਅੱਜ ਵੀ ਯਾਦ ਕਿਉਂ ਯਾਦ ਕਿਉਂ ਕੁਛ ਐਕਸਟਰਾ ਐਕਟੀਵਿਟੀ ਸੀ ਇਹਦੇ ਨਾਲ ਉਹ ਐਕਟੀਵਿਟੀ ਸੀ ਦੈਨ ਐਪਰੋਪ੍ਰੀਏਟ ਕੰਕਲੂਡਿੰਗ ਸਟੇਟਮੈਂਟ ਮੈਥਮੈਟਿਕਸ ਦੇ ਵਿੱਚ ਇਹ ਖਾਸ ਕਰਕੇ ਯਾਦ ਰੱਖਣ ਵਾਸਤੇ ਹੁੰਦਾ ਜਿੱਥੇ ਤੁਸੀਂ ਕੰਕਲੂਡ ਕਰ ਰਹੇ ਹੋ ਕਿ ਸਮ ਆਫ ਐਂਗਲਸ ਆਫ ਆਲ ਦਾ ਟ੍ਰਾਇੰਗਲ ਜੋ ਤੁਸੀਂ ਜੋ ਜਿੱਥੇ ਪੁਆਇੰਟ ਪਹੁੰਚੇ ਆ ਲਾਸਟ 'ਤੇ ਜੋ ਇਵੈਲੂਏਟ ਕੀਤਾ ਦੈਟ ਇਜ਼ ਐਪਰੋਪ੍ਰੀਏਟ ਕੰਕਲੂਡਿੰਗ ਐਂਡ ਦੈਨ ਟੈਸਟਿੰਗ ਪੀਪਲਸ ਅੰਡਰਸਟੈਂਡਿੰਗ ਵੀ ਕੀ ਕੁਛ ਉਹਨਾਂ ਨੇ ਲਰਨ ਕਰ ਲਿਆ ਉਹਦੇ ਬਾਰੇ ਨੌਲੇਜ ਤੋ ਇਹ ਸੀ ਬੇਟਾ ਅੱਜ ਦਾ ਤੁਹਾਡਾ ਜਿਹੜੀਆਂ ਦੋ ਸਕਿੱਲਸ ਡਿਸਕਸ ਕੀਤੀਆਂ ਔਰ ਨੈਕਸਟ ਮੈਂ ਰਿਕੁਐਸਟ